ਸਾਰਿਆਂ ਨੇ ਪੈਗ ਘੱਟ ਪਾਇਆ ਮੈਨੂੰ ਤਾਂ ਹੀ ਮੈਂ ਬੋਤਲ ਚੱਕ ਕੇ ਲੈ ਆਇਆ ਹਾਂ ਪੜਿਓ ਮੈਂ ਬੋਤਲ ਲੈ ਗਿਆ ਮੈਨੂੰ ਗਲਾਸੀ ਤੇ ਮੈਨੂੰ ਖਾਣ ਨੂੰ ਦੇ ਕੁਛ ਮੈਨੂੰ ਉਹਨਾਂ ਨੇ ਪੈਗ ਘੱਟ ਪਾਇਆ ਅੱਜ ਲੈ ਗਿਆ ਪੜਿਓ ਮੇਰਾ ਨੀ ਤਾਂ ਨਿਆਣਿਆਂ ਦੇ ਹੀ ਸੋਚ ਲਓ ਛੱਡ ਦੋ ਇਹਨੂੰ ਪੀਣੀ ਦਫਾ ਹੋ ਪਰੇ ਜਾ ਕੇ ਮੂਡ ਖਰਾਬ ਕਰ ਦੇਗਾ ਖਾਣ ਨੂੰ ਲੈ ਕੇ ਜਾ ਕੇ ਹਾਂ ਸੰਦੀਪ ਪੁੱਤ ਘਰੇ ਆ ਹਾਂਜੀ ਆਂਟੀ ਆ ਜਾਓ ਆ ਪੁੱਤ ਮੈਂ ਤੇਰੇ ਵਾਸਤੇ ਪਿੰਨੀਆਂ ਲੈ ਕੇ ਆਈ ਹਾਂ ਪੁੱਤ ਕੀ ਗੱਲ ਆ ਬੜੀ ਉਦਾਸ ਲੱਗਣ ਡਈ ਆ ਆਂਟੀ ਜੀ ਕੀ ਦੱਸਾਂ ਮੈਂ ਤੁਹਾਨੂੰ ਆ ਜਾਓ ਬਹਿ ਕੇ ਗੱਲ ਕਰਦੇ ਹਾਂ ਸਾਡੇ ਘਰ ਦੇ ਵਿੱਚ ਨਾ ਨਿੱਤ ਕਲੇਸ਼ ਰਹਿੰਦਾ ਵਾ ਪਰ ਇਹ ਉਦੋਂ ਹੀ ਹੁੰਦਾ ਵਾ ਜਦੋਂ ਇਹ ਸ਼ਰਾਬ ਪੀ ਕੇ ਆਉਂਦੇ ਆ ਉਂਝ ਨਹੀਂ ਹੁੰਦਾ ਪੁੱਤ ਤੂੰ ਨਾ ਅਰਦਾਸ ਕਰਿਆ ਘਰ ਕਦੀ ਮੂੰਹ ਦੇ ਵਿੱਚੋਂ ਮਾੜੇ ਬੋਲ ਨਾ ਕੱਢੀ ਕਿ ਅਸੀਂ ਦੁਖੀ ਹਾਂ ਪੁੱਤ ਰੱਬ ਦਾ ਸ਼ੁਕਰਾਨਾ ਕਰੀ ਕਿ ਤੂੰ ਸਾਨੂੰ ਬਹੁਤ ਕੁਛ ਦਿੱਤਾ ਹੈ ਤੇਰੇ ਤੇ ਭਰੋਸਾ ਆ ਕਿ ਤੂੰ ਸਾਨੂੰ ਅੱਗੇ ਵੀ ਹੱਥ ਦੇ ਕੇ ਰੱਖੇਗਾ ਤੇ ਨਾਲੇ ਨਾ ਆਪਣੀ ਸੋਚ ਵੀ ਇਹ ਰੱਖੀ ਕਿ ਅਸੀਂ ਹੱਸਦੇ ਖੇਡਦੇ ਹਾਂ ਫੇਰ ਵੇਖੀ ਤੇਰੀ ਜ਼ਿੰਦਗੀ ਕਿਵੇਂ ਹੌਲੀ ਹੌਲੀ ਬਦਲ ਜਾਣੀ ਆ ਹੱਸਣ ਦੇ ਨਾਲ ਨਾ ਘਰ ਦੀ ਆਬੋ ਹਵਾ ਬਦਲ ਜਾਂਦੀ ਹੈ ਤੇ ਇਹ ਮੇਰੀ ਗੱਲ ਦੀ ਨਾ ਗੌਰ ਜ਼ਰੂਰ ਕਰੀ ਯਾਰ ਮੈਨੂੰ ਵੀ ਇਹਦੇ ਕਾਬਲ ਬਣਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਯਾਰ ਅੱਜ ਤੋਂ ਬਾਅਦ ਚ ਨਾ ਮੈਂ ਆਪਣੇ ਪਰਿਵਾਰ ਨੂੰ ਪੂਰਾ ਖੁਸ਼ ਰੱਖੂੰਗਾ ਜੇ ਮਾੜੇ ਬੰਦੇ ਦਾ ਕਰਕੇ ਨਾ ਘਰ ਦੇ ਹਾਲਾਤ ਖਰਾਬ ਹੁੰਦੇ ਆ ਤੇ ਚੰਗੇ ਦਾ ਕਰਕੇ ਚੰਗੇ ਵੀ ਹੋ ਸਕਦੇ ਆ ਸੋਚਾਂ ਸੱਚ ਹੋ ਤੁਰਦੀਆਂ ਨੇ ਹੱਸਦਿਆਂ ਦੇ ਘਰ ਵੱਸਦੇ